everyone, welcome to Maan Ma'am Classes. I am your teacher Pooja Maan here. I hope you all are doing good, fit and fine. Hasde, khedde, muskurande, tusi meri class attend kar rahe ho ke? So, apa kar rahe hai ICSE board English reader class 1. Book is Vibrant English Reader, lesson number 15, Fruit Salad. Abba chapter pad liya. ਚੈਪਟਰ ਦੀ ਬੈਕ ਐਕਸਰਸਾਈਜ਼ ਕਰ ਲਈ। ਇਸ ਕਲਾਸ 'ਚ ਆਪਾਂ ਵਰਕਬੁੱਕ ਕਰਨੀ ਹੈ, ਠੀਕ ਹੈ। ਵਰਕਬੁੱਕ 'ਚ ਆਪਾਂ ਚੈਪਟਰ ਨੰਬਰ 15 ਫਰੂਟ ਸੈਲਡ ਪੜ੍ਹਨਾ ਹੈ। ਪਰ ਆਪਾਂ ਹਰ ਵਾਰ ਕੀ ਕਰਦੇ ਹਾਂ, ਰਿਵੀਜ਼ਨ ਕਰਦੇ ਹਾਂ। ਆਪਾਂ ਕੁਇਕ ਰਿਵੀਜ਼ਨ ਕਰਦੇ ਹਾਂ। ਹੁਣ ਇਸ ਵਾਰ ਮੈਂ ਇਹਨੂੰ ਕੋਈ ਐਕਸਪਲੇਨ ਨਹੀਂ ਕਰੂੰਗੀ, ਜਸਟ ਸਿੰਪਲ ਪੜ੍ਹਾਂਗੇ, ਠੀਕ ਹੈ। ਲੈਸਨ ਨੰਬਰ 15 ਫਰੂਟ ਸੈਲਡ। ਈਟਿੰਗ ਅ ਮੈਂਗੋ ਕੈਨ ਬੀ ਸੋ ਮਚ ਫਨ, ਆਫਟਰ ਲੰਚ ਆਈ ਕੈਨ ਹੈਵ ਨੋ ਮੋਰ ਦੈਨ ਵਨ। ਆਈ ਲਵ ਔਰੇਂਜਸ, ਵਾਈ ਆਰ there so few, dad gave me another, now I have two, the apples are in the dish, can you see, one and one and one, that's right, there are three, strawberries I love, may I have one more, deep in my pockets, look, there are four, four pears into the shopping bag I dive, a juicy fruit, 1, 2, 3, 4, 5, milk, honey and peaches I love to mix, in a milkshake my mother use 6, grapes in the food bowl there were 11, my brother ate 4, now there are 7. Eat your cherries, for school you will be late. Every morning I eat about 8. Bananas for the picnic in a line. Count them in this bunch. I think there are 9. So much tasty fruit. Let's count it again. Add 1 to the fruit salad. You will get 10. Words from the poem, few, not many, deep in, right in, juicy, having a lot of juice, or say tasty, bunch, a number of things of the same type which are growing together, tasty, something that tastes nice. Then chapter the back exercise, okay. Right or wrong? I eat a mango after dinner. No. I eat mango after lunch. So this is wrong. Dad give me another orange. Yes, Dad give me another orange. The grapes are in bowl. Yes, the grapes are in bowl. There are 3 apples. Yes, there are 3 apples. There are bananas in my pocket. No, there are pears in my pocket. Next question answer. What do I put in my milkshake? I put milk, honey and peaches in my milkshake. Next, how many cherries do I eat every morning? Every morning I eat 8 cherries. Who ate 4 of the grapes? My brother ate 4 of the grapes. Where are the pears? Pears are in shopping bag. What am I making with all the fruit?
with all the fruits, I am making fruit salad. Next, all about the word. Write the names of these fruits correctly. These are the name of the fruit. In this name, alphabets are jumbled. So, right answer is guava, pear, apple, mango, orange, banana. Next, join each word left and right and make single word. Pineapple, pineapple, watermelon, watermelon, strawberry, strawberry, sunflower, sunflower, matchbox, matchbox, overtake, overtake. Next, let's write these sentence correctly. Use capital letter at beginning and full stop at end. Every day apple eat an eye. I eat an apple every day. Should eat we fruit and vegetables? We should eat fruits and vegetables. For good us are they? They are good for us. We summer in mango gets. We get mangoes in summer. There is a cherry on cake, the chocolate off top. There is a cherry on top of the chocolate cake. Juice like I pineapple drinking. I like drinking pineapple juice. Kashmir are sweet, where the apple from? Apples from the Kashmir are very sweet. The mango of the seed I love sucking. I love sucking the seed of the mango. Next, write sentence followed by the question. This is a juicy apple. Would you like to eat it? This is a bunch of grapes. Would you like to eat it? This is a tasty mango. Would you like to eat it? These are yummy tasty cherries. Would you like to put it? It is to be, I guess. Sorry, my mistake. To put it on the cake. These are yellow bananas. Would you like put it in milkshake? There is, this is a pineapple. Would you like to drink pineapple juice? Now, the main topic, workbook. Okay, so we will read lesson number 15 in workbook. Lesson number 15, fruit salad. Join each word on the left, again left and right to make a single word. Aap pehle bhi kar chuke hain, just same hi cheez hai. ਠੀਕ ਹੈ, ਜਿੱਦਾਂ ਕਿ ਪਹਿਲੀ ਦਿੱਤਾ ਹੈ ਓਵਰਟੇਕ. ਦੇਖੋ ਉੱਥੇ ਮੈਂ ਤੁਹਾਨੂੰ ਵੀਡੀਓ ਤੋਂ ਦਿਖਾਇਆ ਸੀ ਇੱਥੇ ਕੀ ਹੈ, ਇਹ ਬੱਸ ਚੱਲ ਰਹੀ ਹੈ, ਇਹ ਕਾਰ ਕੀ ਪਹਿਲੇ ਇੱਥੇ ਚੱਲ ਰਹੀ ਹੋਏਗੀ ਅਤੇ ਇਹ ਇਹਨੂੰ ਓਵਰਟੇਕ ਕਰ ਰਹੀ ਹੈ, ਅੱਗੇ ਆ ਜਾਏਗੀ. ਠੀਕ ਹੈ, ਇਹਨੂੰ ਕਹਿੰਦੇ ਆਪਾਂ ਓਵਰਟੇਕ. ਠੀਕ ਹੈ, ਨੈਕਸਟ ਹੈ ਸਨ ਲਾਈਟ. ਨੈਕਸਟ ਹੈ ਸਨ ਲਾਈਟ. ਸਨ ਲਾਈਟ ਕੀ ਹੁੰਦੀ ਹੈ? ਸੂਰਜ ਦੀ ਰੋਸ਼ਨੀ ਜਿਹੜੀ ਆ ਰਹੀ ਹੈ ਨਾ, ਜਿਹਨੂੰ ਆਪਾਂ ਧੁੱਪ ਵੀ ਕਹਿ ਲੈਂਦੇ ਹਾਂ. ਦੇਖੋ ਇਹ ਸਨ ਲਾਈਟ ਹੈ, ਠੀਕ ਹੈ, ਜਿਹੜੀ ਨੀਚੇ ਆ ਰਹੀ ਹੈ. ਠੀਕ ਹੈ, ਸਨਲਾਈਟ, ਧੁੱਪ, ਯੈਸ, ਸੂਰਜ ਦੀ ਰੋਸ਼ਨੀ. ਠੀਕ ਹੈ, ਨੈਕਸਟ ਹੈ ਅੰਡਰਸਟੈਂਡ. ਅੰਡਰਸਟੈਂਡ ਮੀਨਸ ਕੁਛ ਸਮਝਣਾ, ਕਿ ਜੋ ਮੈਂ ਪੜ੍ਹਾ ਰਹੀ ਹਾਂ ਕੀ ਤੁਸੀਂ ਇਹਨੂੰ ਅੰਡਰਸਟੈਂਡ ਕਰ ਰਹੇ ਹੋ, ਕਿ ਤੁਸੀਂ ਇਹਨੂੰ ਸਮਝ ਰਹੇ ਹੋ. ਠੀਕ ਹੈ, ਕਹਿੰਦੇ ਅੰਡਰਸਟੈਂਡ. ਠੀਕ ਹੈ, ਮੈਚ ਸਟਿਕ, ਅੱਗੇ ਆਪਾਂ ਮੈਚ ਬਾਕਸ ਕੀਤਾ ਸੀਗਾ. ਠੀਕ ਹੈ, ਇਹ ਵਾਲਾ ਹੈ, ਇਹ ਸਾਰਾ ਮੈਚ ਬਾਕਸ ਹੈ, ਪਰ ਇਹ ਜਿਹੜੀ ਹੈ ਇਹ ਕੀ ਹੈ, ਮੈਚ ਸਟਿਕ ਹੈ.
ਠੀਕ ਹੈ, ਮਾਚਿਸ ਦੀ ਤੀਲੀ, ਇਹ ਕੀ ਹੈ, ਮਾਚਿਸ ਦਾ ਡੱਬਾ, ਇਹ ਮਾਚਿਸ ਹੈ ਤੇ ਮਾਚਿਸ ਦੀ ਤੀਲੀ ਹੈ, ਠੀਕ ਹੈ। ਨੈਕਸਟ ਹੈ ਰੇਨ ਡ੍ਰੌਪ, ਬਾਰਿਸ਼ ਦੀਆਂ ਬੂੰਦਾਂ, ਜਦੋਂ ਬਾਰਿਸ਼ ਪੈਂਦੀ ਹੈ ਤੇ ਬੂੰਦਾਂ ਮਤਲਬ ਦਿਖਦੀਆਂ ਨਾ, ਜੋ ਇਹਨੂੰ ਕੀ ਕਹਿੰਦੇ ਆ, ਰੇਨ ਡ੍ਰੌਪ, ਠੀਕ ਹੈ, ਬਾਰਿਸ਼ ਦੀਆਂ ਬੂੰਦਾਂ। ਦੈਨ ਬਲੈਕ ਬੋਰਡ, ਬਲੈਕ ਬੋਰਡ ਹਰੇਕ ਦੇ ਸਕੂਲ ਚ ਬਲੈਕ ਬੋਰਡ ਹੈ, ਠੀਕ ਹੈ। ਹੁਣ ਏਦਾਂ ਵੀ ਹੋ ਗਿਆ ਬਲੈਕ ਬੋਰਡ ਦੀ ਜਗ੍ਹਾ ਤੇ ਸਮਾਰਟ ਬੋਰਡ ਆ ਗਏ, ਵਾਈਟ ਬੋਰਡ ਆ ਗਏ, ਠੀਕ ਹੈ, ਪਰ ਜੋ ਵੀ ਲੱਗਾ ਉਹਨਾਂ ਨੂੰ ਆਪਾਂ ਬੋਲਦੇ ਕੀ ਆ, ਬਲੈਕ ਬੋਰਡ, ਇਹਦੇ ਤੇ ਟੀਚਰ ਪੜ੍ਹਾਉਂਦੇ ਆ, ਠੀਕ ਹੈ, ਲਿਖ ਕੇ। ਨੈਕਸਟ ਮੈਚ ਦੀਸ ਵਰਡ, ਠੀਕ ਹੈ, ਇੱਥੇ ਵੀ ਉਹੀ ਲੈਫਟ ਐਂਡ ਰਾਈਟ ਨੂੰ ਮੈਚ ਕਰਨਾ ਹੈ। ਜਿੱਦਾਂ ਕਿ ਪਹਿਲਾ ਡਿਸ਼, ਡਿਸ਼ ਕੀ ਹੁੰਦਾ, ਭਾਂਡੇ, ਬਾਊਲ ਕੀ ਹੈ, ਭਾਂਡਾ, ਬਰਤਨ, ਠੀਕ ਹੈ। ਇਸੇ ਤਰ੍ਹਾਂ ਆਪਾਂ ਨੇ ਬਾਕੀਆਂ ਨੂੰ ਵੀ ਜੁਆਇਨ ਕਰਨਾ। ਜਿੱਦਾਂ ਨੈਕਸਟ ਹੈ ਕਾਊਂਟਿੰਗ, ਇੱਥੇ ਕਾਊਂਟਿੰਗ ਕਿੱਥੇ, ਦੇਖੋ 1, 2, 3 and 4, ਠੀਕ ਹੈ, ਇਹ ਕੀ ਹੈ, ਕਾਊਂਟਿੰਗ ਹੈ, ਠੀਕ ਹੈ। ਲਵ, ਲਾਈਕ ਵੈਰੀ ਮਚ, ਲਵ ਕਰਨਾ, ਕਿਸੇ ਨੂੰ ਪਿਆਰ ਕਰਨਾ, ਲਾਈਕ ਵੈਰੀ ਮਚ ਮਤਲਬ ਬਹੁਤ ਜ਼ਿਆਦਾ ਪਸੰਦ ਕਰਨਾ, ਗੱਲ ਇੱਕੋ ਹੀ ਹੈ, ਠੀਕ ਹੈ। ਜਿੱਦਾਂ ਤੁਸੀਂ ਕਹਿੰਦੇ ਆਈ ਲਵ ਮੈਂਗੋਸ, ਮਤਲਬ ਇਹ ਨਹੀਂ ਕਿ ਤੁਸੀਂ ਮੈਂਗੋ ਨਾਲ ਇੰਨਾ ਪਿਆਰ ਕਰਦੇ ਹੋ ਕਿ ਬਸ ਤੁਸੀਂ ਉਹਨੂੰ ਖਾਓਗੇ ਹੀ ਨਹੀਂ, ਸੰਭਾਲ ਕੇ ਰੱਖੋਗੇ, ਉਹਦਾ ਮਤਲਬ ਹੈ ਕਿ ਤੁਸੀਂ ਮੈਂਗੋ ਨੂੰ ਖਾਣਾ ਪਸੰਦ ਕਰਦੇ ਹੋ, ਠੀਕ ਹੈ। ਨੈਕਸਟ ਹੈ ਟੇਸਟੀ, ਗੁੱਡ ਟੂ ਈਟ, ਮਤਲਬ ਬਹੁਤ ਵਧੀਆ ਚੀਜ਼ ਜਿਹੜੀ ਖਾਣ ਚ ਬਹੁਤ ਵਧੀਆ, ਮੈਨੂੰ ਆਪਾਂ ਕਹਿੰਦੇ ਟੇਸਟੀ, ਠੀਕ ਹੈ। ਪੋਕੇਟਸ, ਜੇਬ, ਠੀਕ ਹੈ, ਤੁਹਾਡੇ ਸਕਰਟ ਵਿੱਚ ਹੁੰਦੀ ਹੈ, ਪੈਂਟ ਵਿੱਚ ਹੁੰਦੀ ਹੈ, ਠੀਕ ਹੈ, ਕੱਪੜੇ ਦੇ ਵਿੱਚ, ਇਹੋ ਜਿਹੀ ਜਗ੍ਹਾ ਜਿੱਥੇ ਕੋਈ ਸਮਾਨ ਰੱਖਿਆ ਜਾ ਸਕਦਾ ਹੈ। ਪਲੇਸ ਟੂ ਕੀਪ ਥਿੰਗਸ ਇਨ ਯੋਰ ਕਲੋਸ। ਨੈਕਸਟ ਹੈ ਅਗੇਨ, ਵਨ ਮੋਰ ਟਾਈਮ, ਅਗੇਨ ਮੀਨਸ ਦੁਬਾਰਾ, ਵਨ ਮੋਰ ਟਾਈਮ ਮੀਨਸ ਇੱਕ ਵਾਰ ਹੋਰ, ਮਤਲਬ ਦੁਬਾਰਾ। ਰਾਈਟ ਦੀ ਸੈਂਟੈਂਸਿਸ ਕਰੈਕਟਲੀ, ਦਿਸ ਐਪਲਸ ਆਰ ਜੂਸੀ, ਹੁਣ ਦਿਸ ਐਨ ਐਪਲਸ ਨਹੀਂ ਹੈ, ਇੱਥੇ ਕੀ ਆਏਗਾ ਆਪਣੇ ਕੋਲ, ਆਪਾਂ ਇੱਥੇ ਲਿਖਾਂਗੇ ਟੀ ਐਚ ਈ ਐਸ ਈ, ਦੀਸ ਮਤਲਬ ਜ਼ਿਆਦਾ ਐਪਲ ਹੈ, ਠੀਕ ਹੈ, ਦੀਸ ਐਪਲਸ ਆਰ ਜੂਸੀ, ਠੀਕ ਹੈ। ਅਗਰ ਦਿਸ ਐਪਲ ਇਜ ਜੂਸੀ, ਇਹ ਵੀ ਬਿਲਕੁਲ ਸਹੀ ਹੋਏਗਾ, ਠੀਕ ਹੈ, ਪਰ ਦੀਸ ਐਪਲਸ ਆਰ ਜੂਸੀ, ਠੀਕ ਹੈ, ਦਿਸ ਇਜ ਦ ਰਾਈਟ ਸੈਂਟੈਂਸ। ਦ ਵੈਜੀਟੇਬਲ ਵਰ ਇਨ ਦ ਟੇਬਲ, ਨੋ, ਪਹਿਲੀ ਤੇ ਦੇਖੋ ਦ ਵੈਜੀਟੇਬਲਸ, ਠੀਕ ਹੈ, ਜ਼ਿਆਦਾ ਚੀਜ਼ਾਂ ਨੇ ਇਸ ਲਈ ਕਿਉਂਕਿ ਤੇ ਵਾਰ ਹੈ, ਵਰ ਹੈ, ਨਹੀਂ ਤੇ ਦ ਵੈਜੀਟੇਬਲ ਵਾਸ, ਅਗਰ ਕੱਲਾ ਵੈਜੀਟੇਬਲ ਐਸ ਨਹੀਂ ਲਗਾਉਣਾ ਹੈ ਤੇ ਵਾਸ ਆਣਾ, ਜੇ ਐਸ ਲਗਾਉਣਾ ਹੈ ਤੇ ਵਰ ਆਣਾ। ਨੈਕਸਟ ਇਨ, ਇਨ ਨਹੀਂ, ਔਨ, ਔਨ ਦ ਟੇਬਲ, ਦ ਵੈਜੀਟੇਬਲਸ ਵਰ ਔਨ ਦ ਟੇਬਲ, ਠੀਕ ਹੈ, ਔਨ ਦ ਟੇਬਲ, ਟੇਬਲ ਦੇ ਉੱਤੇ ਪਈ ਹੈ, ਟੇਬਲ ਦੇ ਅੰਦਰ ਨਹੀਂ ਪਈ ਹੈ, ਠੀਕ ਹੈ ਨਾ, ਔਨ ਦ ਟੇਬਲ ਆਏਗਾ, ਠੀਕ ਹੈ। ਨੈਕਸਟ ਦੋਸ ਬੋਇਸ ਇਜ ਨਾਟ ਇਜ ਆਰ, ਦੋਸ ਬੋਇਸ ਆਰ ਪਲੇਇੰਗ ਨਾਟ ਔਨ, ਇਨ ਪਾਰਕ ਦੇ ਉੱਤੇ ਤੇ ਨਹੀਂ ਖੇਡ ਰਹੇ ਨਾ, ਪਾਰਕ ਦੇ ਅੰਦਰ ਖੇਡ ਰਹੇ ਹੈ, ਠੀਕ ਹੈ, ਦੋਸ ਬੋਇਸ ਆਰ ਪਲੇਇੰਗ ਇਨ ਦ ਪਾਰਕ। ਨੈਕਸਟ ਆਈ ਲਾਈਕ ਟੂ ਈਟ ਮੈਂਗੋਸ, ਆਈ, ਯੂ, ਵੀ, ਦੇ ਨਾਲ ਕਦੇ ਵੀ, ਜੋ ਜਿਹੜੀ ਵਰਬ ਹੁੰਦੀ ਨਾ ਉਹਦੇ ਨਾਲ ਐਸ ਨਹੀਂ ਲੱਗਦਾ, ਠੀਕ ਹੈ, ਆਈ ਦੇ ਨਾਲ ਲਾਈਕ ਵਰਬ ਹੈ, ਐਸ ਨਹੀਂ ਲੱਗੇਗਾ, ਠੀਕ ਹੈ, ਆਈ ਲਾਈਕ ਟੂ ਈਟ ਮੈਂਗੋਸ, ਠੀਕ ਹੈ। ਨੈਕਸਟ ਆਰ ਦ ਫਰੂਟ ਸੈਲਡ ਰੈਡੀ, ਫਰੂਟ ਸੈਲਡ, ਚਾਹੇ ਕਿੰਨੇ ਸਾਰੇ ਫਰੂਟ ਪਏ ਆ,
ਪਰ ਜਦੋਂ ਸਲਾਦ ਬਣ ਗਿਆ ਨਾ ਤੇ ਫਿਰ ਉਹ ਇੱਕ ਆਈਟਮ ਕਾਊਂਟ ਹੋਏਗਾ, ਇਸ ਲਈ ਇੱਥੇ ਆਲ ਨਹੀਂ ਆਏਗਾ। ਠੀਕ ਹੈ, ਇਜ਼ ਦ ਫਰੂਟ ਸੈਲਡ ਰੈਡੀ? ਠੀਕ ਹੈ, ਅਗਰ ਅਲੱਗ ਅਲੱਗ ਕੱਟ ਕੇ ਰੱਖਣੇ ਆ, ਬਨਾਨਾ ਕੱਟੇ ਆ, ਐਪਲ ਕੱਟੇ ਆ, ਪਰ ਜਦੋਂ ਉਹਨਾਂ ਨੂੰ ਮਿਕਸ ਕਰਤਾ, ਫਰੂਟ ਸੈਲਡ ਇੱਕ ਆਈਟਮ ਬਣ ਗਈ ਹੋ। ਠੀਕ ਹੈ, ਇੱਕ ਡਿਸ਼ ਬਣ ਗਈ ਹੈ। ਨੈਕਸਟ ਆਈ ਵਾਂਟ, ਸੇਮ ਚੀਜ਼, ਆਈ ਯੂ ਵੀ ਦੇ ਨਾਲ ਜਿਹੜੀ ਵਰਬ ਲੱਗੀ ਹੁੰਦੀ ਹੈ ਉਹਦੇ ਨਾਲ ਐਸ ਜਾਂ ਈ ਐਸ ਨਹੀਂ ਲੱਗਦਾ ਹੈ। ਠੀਕ ਹੈ, ਇਹ ਨਹੀਂ ਲੱਗੇਗਾ। ਆਈ ਵਾਂਟ ਵਨ ਮੋਰ, ਮੈਨੂੰ ਇੱਕ ਹੋਰ ਚਾਹੀਦਾ ਹੈ। ਆਈ ਵਾਂਟ ਵਨ ਮੋਰ, ਠੀਕ ਹੈ, ਲਾਸਟ ਫੁੱਲ ਸਟੋਪ। ਠੀਕ ਹੈ, ਨੈਕਸਟ ਮੇਕ ਟੂ ਸੈਂਟੈਂਸਿਸ ਵਿਦ ਈਚ ਆਫ ਦੀਸ ਵਰਡ। ਵਰਡ ਕਿਹੜੇ? ਦਿਸ, ਦੈਟ, ਦੋਸ, ਦੀਸ। ਇੱਥੇ ਇਹਨਾਂ ਨੇ ਕਿਹਾ ਕਿ ਟੂ ਟੂ ਸੈਂਟੈਂਸ ਬਣਾ ਰਹੇ ਹੈ ਤੁਸੀਂ, ਮੈਂ ਇੱਕ ਇੱਕ ਸੈਂਟੈਂਸ ਬਣਾ ਰਹੀ ਹਾਂ, ਦੂਸਰਾ ਸੈਂਟੈਂਸ ਤੁਸੀਂ ਬਣਾ ਕੇ ਮੈਨੂੰ ਜਾਂ ਤਾਂ ਕਮੈਂਟ ਲਿਖਣਾ ਜਾਂ ਈਮੇਲ ਕਰਨਾ ਹੈ। ਠੀਕ ਹੈ, ਦਿਸ ਇਜ਼ ਅ ਫਰੂਟ ਕੇਕ ਟੂ ਈਟ, ਇੱਕ ਫਰੂਟ ਕੇਕ ਖਾਣ ਵਾਸਤੇ। ਠੀਕ ਹੈ, ਪਹਿਲਾ ਸੈਂਟੈਂਸ ਬਣ ਗਿਆ, ਪਹਿਲੀ ਆਈਟਮ ਕਿਹੜੀ? ਦਿਸ, ਮੈਂ ਆ ਦਿਸ ਯੂਜ਼ ਕਰ ਲਿਆ। ਨੈਕਸਟ ਹੈ ਦੈਟ, ਦੈਟ ਬੋਏ ਇਜ਼ ਪਲੇਇੰਗ ਇਨ ਦ ਪਾਰਕ, ਉਹ ਲੜਕਾ ਪਾਰਕ ਦੇ ਵਿੱਚ ਖੇਡ ਰਿਹਾ ਹੈ। ਠੀਕ ਹੈ, ਨੈਕਸਟ ਹੈ ਦੋਸ, ਦੋਸ ਬੋਏਸ ਆਰ ਪਲੇਇੰਗ ਇਨ ਦ ਪਾਰਕ, ਉਹ ਲੜਕੇ ਪਾਰਕ ਦੇ ਵਿੱਚ ਖੇਡ ਰਹੇ ਹਨ। ਲਾਸਟ ਹੈ ਦੀਸ, ਆਈ ਵਾਂਟ ਟੂ ਈਟ ਦੀਸ ਆਲ ਫਰੂਟਸ ਫਰੋਮ ਦ ਬਾਸਕਿਟ, ਮੈਂ ਇਸ ਬਾਸਕਿਟ ਦੇ ਵਿੱਚੋਂ ਸਾਰੇ ਹੀ ਫਰੂਟ ਖਾਣਾ ਚਾਹੂੰਗਾ, ਇਹ ਸਾਰੇ ਫਰੂਟ ਜਿਹੜੇ ਬਾਸਕਿਟ 'ਚ ਪਏ ਮੈਂ ਸਾਰੇ ਖਾਣਾ ਚਾਹੂੰਗਾ। ਠੀਕ ਹੈ, ਇੱਕ ਇੱਕ ਸੈਂਟੈਂਸ ਮੈਂ ਬਣਾ ਦਿੱਤਾ, ਇੱਕ ਇੱਕ ਤੁਸੀਂ ਬਣਾ ਕੇ ਮੈਨੂੰ ਕਮੈਂਟ 'ਚ ਲਿਖਣਾ। ਠੀਕ ਹੈ, ਇੱਥੇ ਆਪਣਾ ਚੈਪਟਰ ਫਰੂਟ ਸੈਲਡ ਖਤਮ ਹੋ ਗਿਆ। ਆਪਾਂ ਚੈਪਟਰ ਪੜ੍ਹ ਲਿਆ, ਬੈਕ ਐਕਸਰਸਾਈਜ਼ ਕਰ ਲਈਏ, ਵਰਕਬੁੱਕ ਦੇ ਵਿੱਚ ਵੀ ਇਹ ਚੈਪਟਰ ਨੂੰ ਪੜ੍ਹ ਲਿਆ। ਠੀਕ ਹੈ, ਤੇ ਆਪਣਾ ਫਸਟ ਕਲਾਸ ਦਾ ਲਾਸਟ ਸੈਕਿੰਡ ਚੈਪਟਰ, ਚੈਪਟਰ ਨੰਬਰ 15 ਜਾਂ ਲੈਸਨ ਨੰਬਰ 15 ਫੂਡ ਸੈਲਡ ਖਤਮ ਹੋ ਗਿਆ। ਮਿਲਦੇ ਹਾਂ ਆਪਾਂ ਨੈਕਸਟ ਕਲਾਸ 16th ਚੈਪਟਰ 'ਚ। ਟਿਲ ਦੈਨ ਥੈਂਕ ਯੂ ਫਾਰ ਵਾਚਿੰਗ, ਲਾਈਕ ਐਂਡ ਸਬਸਕ੍ਰਾਈਬ। ਅਗਰ ਪਸੰਦ ਆਉਂਦਾ ਤਾਂ ਪਲੀਜ਼ ਸ਼ੇਅਰ ਵੀ ਕਰਿਆ ਕਰੋ, ਕਮੈਂਟ ਵੀ ਕਰਿਆ ਕਰੋ, ਤੁਹਾਡੀ ਹੱਲਾਸ਼ੇਰੀ ਸਾਨੂੰ ਕੰਮ ਕਰਨ ਲਈ ਬਹੁਤ ਹੀ ਮਤਲਬ ਕਿ ਉਤਸ਼ਾਹਿਤ ਕਰਦੀ ਕਿ ਹਾਂ ਅਸੀਂ, ਮੈਂ ਹੋਰ ਜ਼ਿਆਦਾ ਕੰਮ ਕਰਾਂ। ਠੀਕ ਹੈ, ਠੀਕ ਹੈ, ਤੇ ਮਿਲਦੇ ਹਾਂ ਨੈਕਸਟ ਕਲਾਸ, ਬਾਏ।